ਰੋ ਬਾ ਖੜਕ ਪਿਆ ਆਵੇ ਚਾਟਾਂ ਦਾ ਮੁੱਕਾਂ ਦਾ ਗਸੁੰਨਾ ਦਾ ਠਾ ਠਾ ਦੀ ਆਵਾਜ਼ ਪਿਆਵੇ ਤੇ ਨਾ ਹੀ ਖਲੋ ਗਿਆ ਡਕਰੇ ਤਾਂ ਮਨ ਤੁਹਾਨੂੰ ਪਤਾ ਹੈ ਗਏ ਬੜੇ ਹੁੰਦੇ ਨੇ ਨਾਈ ਅਸਲਾਮੁਅਲੈਕਮ ਕੀ ਹਾਲ ਹੈ ਬਿਰਾਮਾ ਦਾ ਠੀਕ ਹੋ ਓਏ ਠੀਕ ਤਾਂ ਤੁਸੀਂ ਯੱਗੇ ਹੀ ਮੈਂ ਤੁਹਾਡਾ ਪਤਾ ਹੈ ਤੇ ਕਦੀ ਕਦੀ ਹਾਸ ਵੀ ਲਿਆ ਕਰੋ ਸਿਹਤ ਵਾਸਤੇ ਚੰਗਾ ਹੁੰਦਾ ਆਓ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਸੁਣਾਉਣੇ ਆ ਨਾਈ ਤੇ ਬਾਦਸ਼ਾਹ ਸਲਾਮ ਹੁੰਦੀ ਨਾਈ ਜਾਵੇ ਬਾਦਸ਼ਾਹ ਸਲਾਮਤ ਦੇ ਜਨਾਬ ਬਾੜ ਬਣਾਉਣ ਆਠਾਪ ਠੂਪ ਦੇਣ ਦਾੜੀ ਦੂੜੀ ਆ ਜਿਹੜੀ ਮੁਰ ਰੂਟੀਨ ਦੇ ਮੁਤਾਬਕ ਹੁੰਦੀ ਹਫਤੇ ਬਾਦ ਇੱਕ ਜੁਮੇ ਨਾਈ ਗਿਆ ਬਾਦਸ਼ਾਹ ਸਲਾਮਤ ਦੇ ਜਨਾਬ ਮਹਿਲ ਤੇ ਜਲੇ ਵੀ ਖੋਸ ਸੰਦਰੋ ਆਵਾਜ਼ ਪਈ ਆਵੇ ਠਾ ਫੜਾਂ ਚਾਟਾਂ ਦੀ ਮੁੱਕਾਂ ਦੀ ਗਸੁੰਨਾ ਦੀ ਉਲਪੇਚੜ ਨਾਈ ਖੜੋ ਗਿਆ ਤੇ ਉਹ ਅਗਲੇ ਪੁਰਾਣੇ ਜ਼ਮਾਨੇ ਦੇ ਜਿਹੜੇ ਆ ਤਾਕ ਨੇ ਨਾ ਇਹਨਾਂ ਦੇ ਚਨਕੀ ਨਕੀ ਮੋਰੀ ਅੰਦਰੋ ਦੇਖ ਜਾਂਦਾ ਆ ਬੰਦਾ ਨਾਈ ਇੰਜ ਕਰਕੇ ਤਿਰਕਿਆ ਜਿਲੇ ਵਿਖਿਓ ਸੰਦਰੋਂ ਤੇ ਬਾਦਸ਼ਾਹ ਸਲਾਮਤ ਭੋਏ ਤੇ ਬਾਦਸ਼ਾਹ ਜਾਨੀ ਉੱਤੇ ਤੇ ਮੁੱਕਾਂ ਨਾਲ ਤੇ ਗਸੁੰਨਾ ਨਾਲ ਜੁੜੀ ਹੋਈ ਨਾ ਹੀ ਖਲੋ ਗਿਆ ਜੱਟ ਤਖਲੋਤਾ ਰਿਹਾ ਤੇ ਚਸ ਲੈੰਦਾ ਰਿਹਾ ਅੰਦਰੋਂ ਸੁਣਦਾ ਰਿਹਾ ਆਵਾਜ਼ਾਂ ਆਉਣ ਪਈਆਂ ਬਾਦਸ਼ਾਹ ਸਲਾਮ ਹੁੰਦੀਆਂ ਜੀਆਂ ਜੱਟ ਬਾਦੋਸਤ ਕੁੰਡੀ ਖੜਕਾਈ ਜਿਲੇ ਕੁੰਡੀ ਖੜਿਓ ਕਿਉ ਸੋ ਨਾ ਹੀ ਦੂਜਾ ਬਾਦਸ਼ਾਹ ਸਲਾਮਤ ਆਪਣਾ ਸਿਰ ਪਟਾਇਆ ਪਟਾ ਕੇ ਜੁੰਡਾ ਛੁਡਾ ਕੇ ਸੇ ਕਪੜੇ ਛੰਡਦਾ ਆਵੇ ਤੇ ਅਖਦਾ ਵੇਖੋ ਕਿ ਖਲੋਂਦੀ ਨਹੀਂ ਪਈ ਛੀਵਾ ਦੇ ਮੇਰੇ ਨਾਲ ਖੰਦੀ ਪਈਏ ਨਹੀਂ ਉਹਨੇ ਦੇਖ ਲੈ ਆਇਆ ਹਾਂ ਚੁੱਪੋ ਤੇ ਜੇ ਲੈ ਨਹੀਂ ਜਨਾਬ ਆਪਣਾ ਖਤ ਖੁਦ ਕਰ ਰਿਆ ਵੜਬੂਲ ਬਣਾ ਰਿਆ ਉਠਣ ਲੱਗਾ ਤੇ ਨਹੀਂ ਦੇ ਅੰਦਰ ਵੀ ਮੁੜ ਬਲੇਟਾ ਨਹੀਂ ਪੁੱਛਿਆ ਬਬਾਦਸ਼ਾ ਸਲਾਮਤ ਹੋ ਇੱਕ ਖਰਾਬੀ ਹੈ ਮਸਲਾ ਹੈ ਇੱਕ ਬਾਦਸ਼ਾ ਚੜੇ ਹੋ ਕਿ ਆਖਿਆ ਹੁਕਮ ਕਰਨ ਆਇਆ ਕੀ ਗੱਲ ਹੈ ਹੋ ਸਕੇ ਬਾਦਸ਼ਾ ਸਲਾਮਤ ਗੱਲ ਇੰਜ ਬ ਮੇਰੀ بیوی ਮੈਨ ਮਾਰਦੀ ਬੜਾ ਓਏ ਉਹ ਸਾਖਿਆ ਬਾਦਸ਼ਾ ਸਲਾਮਤ ਬ ਕਿੜੀਆਂ ਲੱਗਾ ਹੈ ਹਬਦਾਈਆਂ ਜੀ ਗੁੱਲੀ ਵੱਦੀ ਹੈ ਨਾਈ ਇਹ ਡਾਢ ਕਰਾ ਹੁੰਦਾ ਵੇਖਿਆ ਉਸ ਕਿਵੇਂ ਕਰਕੇ ਪੁੱਛੀ ਵੇਖੋ ਸੱਗੇ ਲਿਆਇਆ ਅੱਲਾ ਸੋਹਣੇ ਦੇ ਵਾਲੇ ਹੱਸਦੇ ਰਹਾ ਕਰੋ ਵਸਦੇ ਰਹਾ ਕਰੋ ਅੱਲਾ ਤੁਹਾਨੂੰ ਖੁਸ਼ ਰੱਖੇ ਅੱਲਾ ਦੇ ਵਾਲੇ